प्यारे किसान वीरों, वाहिगुरु जी का खालसा, वाहिगुरु जी की फतेह। आप सब नूं पता है कि जिहड़ा अंदोलन इस वक्त पूरे शांतिपूर्वक तरीके नाल चल रहा अपना, तो सरकार ते जिहड़ा अंदोलन का जिहड़ा दबाव है वह साफ दिख रहा है। सो बेनती यह आ कि जिवें कल भी अपनी मीटिंग हुई है, छेवें पद्धर की मीटिंग सी सरकार नाल, सरकार किते ना किते पिछे हटी आ दो कदम, पर इस नूं बहुत ही असी उपलब्धि नहीं मान रहे। आने वाले दिनों में संघर्ष होर तेज़ रहेगा, इस तरह आप डटे रहना है। पर जिहड़ियां हुण सरकार दियां चालां पहले दिन तो जदों आप इत्थे आए सी, आप देखिया कि सरकार जदों आप अंदोलन पंजाब शुरू किया, इन्हां 30 जथेबंदियों पाड़न लई वख-वख तरह के हथ कंडे बनाए, पर उत्थे कामयाब नहीं होए। ਜਦੋਂ ਆਪਾਂ ਪੰਜਾਬ 'ਚੋਂ ਇੱਥੇ ਪਹੁੰਚੇ ਸੀ ਦਿੱਲੀ ਘੇਰਨ ਲਈ, ਤਾਂ ਦਿੱਲੀ ਦੇ ਬਾਰਡਰਾਂ 'ਤੇ ਬੈਠ ਗਏ। ਉਸ ਤੋਂ ਬਾਅਦ ਵੀ ਮੈਂ ਉਹੀ ਗੱਲ ਕਰੂੰਗਾ ਅੱਜ ਕਿ ਸਰਕਾਰ ਆਪਾਂ ਨੂੰ ਪਾੜ ਕਿਵੇਂ ਰਹੀ ਆ, ਕੋਸ਼ਿਸ਼ ਕਰ ਰਹੀ ਆ, ਪਾਟਾ ਕੋਈ ਨਹੀਂ ਹਾਲੇ ਤੱਕ ਆਪਣੇ ਵਿੱਚੋਂ ਇੱਕ ਜਿਹਨੂੰ ਕਹੀਏ ਵੀ ਸੂਈ ਦਾ ਨੱਕਾ ਵੀ ਨਹੀਂ ਲੰਘ ਰਿਹਾ, ਜਥੇਬੰਦੀਆਂ 'ਚ ਵੀ ਔਰ ਕਿਸਾਨ ਅੰਦੋਲਨ 'ਚ ਜਿੰਨੇ ਵੀ ਪਹੁੰਚ ਰਹੇ ਆ, ਇਹ ਕਦੀ ਬੰਦੇ ਭੇਜਦੇ ਨੇ, ਕਦੀ ਲੜਕੀਆਂ ਭੇਜਦੇ ਨੇ ਅੰਦੋਲਨ ਦੇ ਵਿੱਚ ਕਿ ਇਸ ਨੂੰ ਜਿਹੜੀ ਹਿੰਸਾ ਹੈ ਕਰਾਈ ਜਾਵੇ, ਜਿਹੜਾ ਇਹਦਾ ਸ਼ਾਂਤੀਪੂਰਕ ਤਰੀਕੇ ਨਾਲ ਚੱਲ ਰਿਹਾ ਅੰਦੋਲਨ ਇਸ ਨੂੰ ਖਰਾਬ ਕੀਤਾ ਜਾਵੇ। ਪਰ ਮੈਂ ਧੰਨਵਾਦੀ ਹਾਂ ਤੁਹਾਡੇ ਸਾਰੇ ਹੀ ਕਿਸਾਨ ਵੀਰਾਂ ਦਾ, ਪੰਜਾਬੀਆਂ ਦਾ, ਜਿਹੜੇ ਇੱਥੇ ਆਉਂਦੇ ਨੇ ਬੜੇ ਸ਼ਾਂਤੀਪੂਰਕ ਤਰੀਕੇ ਨਾਲ ਅੰਦੋਲਨ ਲੜ ਰਹੇ ਨੇ। ਪਰ ਇੱਕ ਗੱਲ ਸਾਡੇ ਕੋਲ ਥੋੜ੍ਹੇ ਕੁ ਦਿਨਾਂ ਤੋਂ ਆ ਰਹੀ ਆ ਕਿ ਅਸੀਂ ਮੁਹਿੰਮ ਵੀ ਚਲਾਈ ਹੋਈ ਹੈ ਸਾਡੇ ਜਥੇਬੰਦੀਆਂ ਵੱਲੋਂ ਕਿ ਟਰਾਲੀ ਤੋਂ ਟਰਾਲੀ ਜਾ ਕੇ ਅਸੀਂ ਵਰਕ ਕਰ ਰਹੇ ਹਾਂ, ਕਿਸਾਨ ਵੀਰਾਂ ਨੂੰ ਪਿੱਛੇ ਮਿਲ ਰਹੇ ਹਾਂ ਔਰ ਉਹਨਾਂ ਦੇ ਵਿਚਾਰ ਲੈ ਰਹੇ ਹਾਂ। ਅਤੇ ਪਹਿਲੀ ਗੱਲ ਤਾਂ ਕਿ ਸਾਰੇ ਚੜ੍ਹਦੀ ਕਲਾ ਵਿੱਚ ਬੈਠੇ ਆ, ਕਿਸੇ ਵਿੱਚ ਕੋਈ ਨਿਰਾਸ਼ਾ ਨਹੀਂ ਹੈਗੀ ਸੰਘਰਸ਼ ਨੂੰ ਲੈ ਕੇ, ਕਿਉਂ ਇਹ ਸੰਘਰਸ਼ ਬੜੇ ਸ਼ਾਂਤੀਪੂਰਕ ਤਰੀਕੇ ਨਾਲ ਚੱਲ ਰਿਹਾ ਔਰ ਪੂਰੇ ਇਹ ਦੇਖ ਕੇ ਤਾਂ ਪੰਜਾਬ 'ਚ ਤੁਰਿਆ ਸੀ, ਹਰਿਆਣੇ 'ਚ ਪਹੁੰਚ ਗਿਆ, ਯੂਪੀ, ਉੱਤਰਾਖੰਡ, ਹੁਣ ਪਟਨੇ ਵਿੱਚ ਵੀ ਜਿਹੜਾ ਲਾਠੀਚਾਰਜ ਆ ਉਸ ਦੇ ਇੱਕ ਰੂਪ ਸੀ, ਅਤੇ ਕਲਕੱਤੇ ਵਿੱਚ ਵੀ ਬਹੁਤ ਵੱਡਾ ਇੱਕ ਰੋਸ ਮਾਰਚ ਇਹਨਾਂ ਕਾਨੂੰਨਾਂ ਦੇ ਖਿਲਾਫ ਕੱਢਿਆ ਗਿਆ। ਸੋ ਜੇ ਇਹਨਾਂ ਨੂੰ ਉੱਪਰੇ ਪੱਧਰ ਤੋਂ ਦੇਖਿਆ ਜਾਵੇ ਕਿ ਸਰਕਾਰ ਇਸ ਵਕਤ ਪੂਰੀ ਡੋਲੀ ਹੋਈ ਕਿ ਅੰਦੋਲਨ ਜਿਵੇਂ ਫੈਲ ਰਿਹਾ, ਪੂਰੇ ਵਰਲਡ ਵਿੱਚ ਸਪੋਰਟ ਆਪਾਂ ਨੂੰ ਮਿਲ ਰਹੀ ਹੈ ਇਸ ਅੰਦੋਲਨ ਨੂੰ, ਅਤੇ ਤੁਸੀਂ ਸਾਰੇ ਇਸ ਅੰਦੋਲਨ ਜੋ ਪੂਰੀ ਦੁਨੀਆ ਦਾ ਇੱਕ ਇਤਿਹਾਸ ਬਣ ਜਾ ਰਿਹਾ ਉਸ 'ਤੇ ਤੁਸੀਂ ਸਾਰੇ ਭਾਗੀਦਾਰ ਹੋ। ਹੁਣ ਗੱਲ ਕਰਾਂਗਾ ਜਿਹੜੀ ਗੱਲ ਆਈ ਆ ਕਿ ਕੁਛ ਸਰਕਾਰੀ ਬੰਦੇ ਮੈਂ ਕਹੂੰਗਾ ਕਿ ਉਹ ਕਿਸਾਨਾਂ ਦਾ ਰੂਪ ਧਾਰ ਕੇ ਆਪਣੇ ਅੰਦੋਲਨ ਦੇ ਵਿੱਚ ਆਉਂਦੇ ਨੇ ਅਤੇ ਬੜੀਆਂ ਨਿਰਾਸ਼ਜਨਕ ਗੱਲਾਂ ਕਰਦੇ ਆ ਵੀ ਲੈ ਇੱਥੇ ਬੈਠੇ ਹੋਏ ਹੋ, ਕੋਈ ਫਾਇਦਾ ਨਹੀਂ ਬੈਠਣ ਦਾ, ਆਏ ਇਵੇਂ ਕੁਛ ਨਹੀਂ ਹੋਣਾ, ਇਹ ਥੋੜ੍ਹਾ ਜਿਹਾ ਆਪਾਂ ਹੱਲਾ ਗੁੱਲਾ ਕਰੀਏ, ਥੋੜ੍ਹਾ ਜਿਹਾ ਨੌਜਵਾਨਾਂ ਨੂੰ ਭੜਕਾਉਂਦੇ ਨੇ। ਅਸੀਂ ਜਦੋਂ ਟਰਾਲੀਆਂ 'ਚ ਜਾਂਦੇ ਹਾਂ ਤਾਂ ਆਮ ਹੀ ਜਿਹੜੇ ਆਪਣੇ ਕਿਸਾਨ ਵੀਰ ਨੇ ਉਹ ਦੱਸਦੇ ਕਿ ਸਾਡੇ ਕੋਲ ਆਏ ਸੀ ਬੰਦੇ, ਸਾਨੂੰ ਇਹ ਕਹਿ ਰਹੇ ਸੀ ਕਿ ਚਲੋ ਆਪਾਂ ਬੈਰੀਕੇਡ ਤੋੜ ਗਏ ਅੱਗੇ ਜਾ ਕੇ ਸਿੰਘੂ ਬਾਰਡਰ ਵਾਲਾ, ਪਰ ਅਸੀਂ ਉਹਨਾਂ ਨੂੰ ਵਾਰ ਵਾਰ ਬੇਨਤੀ ਕਰਨੇ, ਸਾਡਾ ਇੱਥੇ ਬੋਲਣ ਦਾ ਵੀ ਇਹੀ ਆ ਕਿ ਜਿੰਨੇ ਵੀ ਸਾਡੇ ਪੰਜਾਬ ਤੋਂ ਹਰਿਆਣੇ ਤੋਂ ਆਉਣ ਵਾਲੇ ਨੌਜਵਾਨ ਨੇ ਜਾਂ ਇੱਥੇ ਜਿਹੜੇ ਟਰਾਲੀਆਂ ਦੇ ਵਿੱਚ ਬੈਠੇ ਹੋਏ ਸਾਡੇ ਕਿਸਾਨ ਵੀਰ ਨੇ, ਉਹ ਇਸ ਗੱਲ ਦਾ ਪੂਰਾ ਧਿਆਨ ਰੱਖਣ ਕਿ ਜੇ ਕੋਈ ਬੰਦਾ ਇਹੋ ਜਿਹੀ ਗੱਲ ਕਰਦਾ ਹੈ ਨੌਜਵਾਨਾਂ ਨੂੰ ਇਕੱਠਿਆਂ ਕਰਕੇ 10-12-15 ਨੂੰ, ਤਾਂ ਘੱਟੋ ਘੱਟ ਉਹਨੂੰ ਇੱਕ ਸਵਾਲ ਜ਼ਰੂਰ ਕੀਤਾ ਜਾਵੇ, ਉਹਦੀ ਵੀਡੀਓ ਬਣਾਈ ਜਾਵੇ, ਉਹਦੀਆਂ ਫੋਟੋਆਂ ਲਈਆਂ ਨਾ, ਔਰ ਉਹਨੂੰ ਸਵਾਲ ਕਰੇ ਕਿ ਤੁਹਾਨੂੰ ਅਥਾਰਟੀ ਕਿਹਨੇ ਦਿੱਤੀ ਆ, ਤੁਸੀਂ ਕਿਹੜੇ ਜਥੇਬੰਦੀ ਦੇ ਹੋ, ਤੁਸੀਂ ਅੰਦੋਲਨ ਨੂੰ ਖਰਾਬ ਕਰ ਰਹੇ ਹੋ, ਕਿਉਂਕਿ ਇਹ ਪੁੱਛਣਾ ਬਹੁਤ ਜ਼ਰੂਰੀ। ਸਰਕਾਰ ਇਸ ਵਕਤ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜਿਹੜੇ ਸ਼ਾਂਤਮਈ ਢੰਗ ਨਾਲ ਸੜਕਾਂ 'ਤੇ ਬੈਠੇ ਕਿਸਾਨ ਨੇ ਇਹਨਾਂ ਦਾ ਹੱਕ ਹੈ, ਇਹਨਾਂ ਨੂੰ ਆਪਾਂ ਉਠਾ ਨਹੀਂ ਸਕਦੇ, ਪਰ ਨਾਲ ਦੀ ਨਾਲ ਕਿਸਾਨਾਂ ਨੂੰ ਇੱਕ ਹਦਾਇਤ ਕੀਤੀ ਸੀ ਸੁਪਰੀਮ ਕੋਰਟ ਨੇ ਕਿ ਤੁਸੀਂ ਵੀ ਇਸ ਨੂੰ ਸ਼ਾਂਤੀਪੂਰਕ ਰੱਖੋਗੇ। ਸੋ ਸਰਕਾਰ ਇਸ ਵਕਤ ਦੂਜੇ ਪਾਸਿਓਂ ਸਰਕਾਰ ਦੀ ਦੂਰੀ ਰਣਨੀਤੀ ਇਸ ਵਕਤ ਆ ਕਿ ਜਦੋਂ ਮੀਟਿੰਗ 'ਚ ਜਾਂਦੇ ਹਾਂ ਉਸ ਵਕਤ ਕਹਿੰਦੇ ਵੀ ਤੁਹਾਡਾ, ਕੱਲ੍ਹ ਵੀ ਖੇਤੀ ਮੰਤਰੀ ਤੋਮਰ ਸਾਹਿਬ ਵਾਰ ਵਾਰ ਕਹਿ ਰਹੇ ਸੀ ਕਿ ਬਹੁਤ ਧੰਨਵਾਦ ਹੈ ਤੁਹਾਡਾ, ਕਿਸਾਨ ਅੰਦੋਲਨ ਨੂੰ ਤੁਸੀਂ ਇੰਨੀ ਸ਼ਾਂਤੀਪੂਰਕ ਤਰੀਕੇ ਨਾਲ ਇੰਨਾ ਡਿਸਿਪਲਿਨ ਨਾਲ ਚਲਾ ਰਹੇ ਹੋ, ਪਰ ਦੂਜੇ ਪਾਸੇ ਜਦੋਂ ਬਾਹਰ ਆਉਂਦੇ ਹਾਂ ਤਾਂ ਇਹੋ ਜਿਹੀਆਂ ਖਬਰਾਂ ਆਉਣ ਲੱਗ ਪੈਂਦੀਆਂ ਕਿ ਇਹ ਨਕਸਲਵਾਦੀ ਆ, ਜੋ ਵੀ ਇਹਨਾਂ ਵਰਲਡ ਵਰਤਣੇ ਹੁੰਦੇ ਵਰਤਦੇ ਨੇ ਇਹਨਾਂ ਦੇ, ਜੋ ਇਹਨਾਂ ਦੇ ਦਾਇਰੇ ਨੇ ਇਹਨਾਂ ਦੇ ਨੈਸ਼ਨਲ ਮੀਡੀਆ ਵਾਲੇ। ਮੈਂ ਅੱਜ ਵੀ ਦੇਖ ਰਿਹਾ ਸੀ ਇੱਕ ਨੈਸ਼ਨਲ ਮੀਡੀਆ 'ਤੇ ਬੜਾ ਕੂੜ ਪ੍ਰਚਾਰ ਹੋ ਰਿਹਾ ਸੀ ਇਸ ਅੰਦੋਲਨ ਲੈ ਕੇ। ਸੋ ਵਾਰ ਵਾਰ ਅਸੀਂ ਇਹੋ ਹੀ ਅਪੀਲ ਕਰ ਰਹੇ ਹਾਂ ਨੌਜਵਾਨਾਂ ਨੂੰ, ਦੇਖੋ ਜੇ ਪ੍ਰੈਸ਼ਰ ਬਣਿਆ, ਇੱਕ ਮੈਂ ਗੱਲ ਤੁਹਾਨੂੰ ਦੱਸਣਾ, ਜਿਹੜਾ ਪ੍ਰੈਸ਼ਰ ਹੁੰਦਾ ਉਹ ਵੱਡੇ ਵੱਡੇ ਇੰਜਣ ਚਲਾ ਦਿੰਦਾ, ਆਪਾਂ ਅੱਗੇ ਵੇਖੇ ਦੇ ਭਾਵ ਨਾਲ ਆਪਣੇ ਇੰਜਣ ਚੱਲਦੇ ਸੀ ਜਾਂ ਜੋ ਵੀ ਸਿਸਟਮ ਪ੍ਰੈਸ਼ਰ ਨਾਲ ਚੱਲਦੇ ਵੱਡੇ ਵੱਡੇ ਇੰਜਣ ਲੋਹੇ ਦੇ ਚਲਾ ਦਿੰਦਾ ਪ੍ਰੈਸ਼ਰ, ਪਰ ਸਰਕਾਰ ਉਸ ਪ੍ਰੈਸ਼ਰ ਨੂੰ ਲੀਕ ਕਰਨਾ ਚਾਹੁੰਦੀ ਹੈ, ਕਿਤੇ ਨਾ ਕਿਤੇ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੀ ਆ, ਤਰੇੜ ਪਾਉਣਾ ਚਾਹੁੰਦੀ ਆ। ਅਤੇ ਆਪਾਂ ਦੋਸਤੋ ਜਦੋਂ ਵੇਖੀਦਾ ਵੀ ਮਾੜੀ ਜਿਹੀ ਤਰੇੜ ਪੈ ਜੇ ਪਿੰਡਾਂ ਵਿੱਚ ਕਿਸੇ ਪੱਥਰ ਵਿੱਚ, ਅਤੇ ਅਗਲੇ ਸੱਬਲ ਠੋਕਣ ਨੂੰ ਫਿਰਦੇ ਹੁੰਦੇ ਆ,
ਉਹ ਇਸ ਅੰਦੋਲਨ ਨੂੰ ਵਿਖੇੜ ਕੇ ਇਹਦੇ ਵਿੱਚ ਤਰੇੜ ਪਾ ਕੇ ਇਸ ਦੇ ਵਿੱਚ ਆਪਣੀ ਜਿਹੜੀ ਉਹਨਾਂ ਦੀ ਘਟੀਆ ਸੋਚ ਵਾਲੀ ਸੱਬਲ ਉਹ ਇਸ ਦੇ ਵਿੱਚ ਧੱਸਣਾ ਚਾਹੁੰਦੇ ਨੇ। ਪਰ ਸਾਡੀ ਸਾਰੀ ਜਥੇਬੰਦੀਆਂ ਵੱਲੋਂ ਇਹੀ ਸਭ ਨੂੰ ਅਪੀਲ ਆ ਕਿ ਇਸ ਅੰਦੋਲਨ ਦਾ ਜੇ ਪ੍ਰੈਸ਼ਰ ਬਣਿਆ ਤਾਂ ਉਹਦੀ ਇੱਕੋ ਇੱਕ ਸਭ ਤੋਂ ਵੱਡੀ ਜਿਹੜੀ ਉਪਲਬਧੀ ਉਹ ਹੈਗੀ ਸ਼ਾਂਤੀ। ਔਰ ਇਹ ਵੇਖੋ ਜਿੰਨੇ ਵੀ ਆਪਣੇ ਕਿਸਾਨ ਆਗੂ ਨੇ ਉਹ ਇਕੱਲੇ ਇਕੱਲੇ ਪੁਆਇੰਟ 'ਤੇ ਸੋਚ ਰਹੇ ਆ। ਅੰਦੋਲਨ ਨੂੰ ਕਿਸੇ ਨੇ ਵੀ ਅੱਜ ਤੱਕ ਕਿਸੇ ਨੇ ਵੀ ਨਿਰਾਸ਼ਾਜਨਕ ਜਾਂ ਢਿੱਲੀ ਗੱਲ ਮੀਟਿੰਗ ਵਿੱਚ ਨਾ ਦਿੱਲੀ ਕੀਤੀ, ਜਿਹੜੀਆਂ ਇੱਥੇ ਕਿਸਾਨ ਜਥੇਬੰਦੀਆਂ ਮੀਟਿੰਗ ਹੁੰਦੀਆਂ ਨਾ ਇੱਥੇ ਕੋਈ ਢਿੱਲੀ ਗੱਲ ਕਰਦਾ, ਅਤੇ ਨਾ ਕਿਸੇ ਦੀ ਇਹ ਮਨਸ਼ਾ ਆਉਣ ਵਾਲੇ ਦਿਨਾਂ ਵਿੱਚ ਕਿ ਅੰਦੋਲਨ ਨੂੰ ਕਿਸੇ ਪਾਸੇ ਢਿੱਲ ਮੱਠ ਦਿੱਤੀ ਜਾਵੇ। ਜਥੇਬੰਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਐਕਸ਼ਨ ਸ਼ਾਂਤੀਪੂਰਕ ਤਰੀਕੇ ਨਾਲ ਇਹੋ ਜਿਹੇ ਕਰਨਗੀਆਂ ਕਿ ਜਿਹਦੇ ਨਾਲ ਸਰਕਾਰ ਦੇ ਉੱਤੇ ਦਬਾਅ ਹੋਰ ਵਧਾਇਆ ਜਾਵੇ। ਅੱਜ ਵੀ ਸਾਡੇ ਕਿਸਾਨ ਆਗੂ ਕਈ ਇੱਥੋਂ ਸਿੰਘੂ ਬਾਰਡਰ ਤੋਂ ਟਿੱਕਰੀ ਤੋਂ ਦੂਜੇ ਰਾਜਾਂ ਵਿੱਚ ਵੀ ਪਹੁੰਚ ਚੁੱਕੇ ਨੇ। ਮੈਂ ਆਪ ਜੀ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਅਸੀਂ ਲਗਾਤਾਰ ਦੂਜੇ ਰਾਜਾਂ ਦੇ ਕਿਸਾਨ ਆਗੂਆਂ ਨਾਲ ਕਿਸਾਨਾਂ ਨਾਲ ਲਗਾਤਾਰ ਮੀਟਿੰਗਾਂ ਚਲਾ ਰਹੇ ਹਾਂ ਕਿ ਜਿਹੜਾ ਅੰਦੋਲਨ ਹੈ ਪੂਰੇ ਭਾਰਤ ਵਿੱਚ ਲਿਜਾ ਕੇ ਇਸ ਨੂੰ ਕਿਵੇਂ ਆਪਾਂ ਪ੍ਰੈਸ਼ਰ ਬਣਾਉਣਾ ਸਰਕਾਰ ਦੇ ਉੱਤੇ, ਅਤੇ ਸਰਕਾਰ ਨੂੰ ਆਪਾਂ ਝੁਕਾਏ ਤੋਂ ਬਿਨਾਂ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈਗੀ। ਕੱਲ੍ਹ ਵੀ ਵਾਰ ਵਾਰ ਇਹੀ ਗੱਲ 'ਤੇ ਬਹਿਸ ਹੁੰਦੀ ਰਹੀ ਕਿ ਅਸੀਂ ਇਸ ਕਾਨੂੰਨ ਨੂੰ ਵਾਪਸ ਕੀਤੇ ਤੋਂ ਬਿਨਾਂ ਇੱਕ ਇੰਚ ਵੀ ਪਿੱਛੇ ਨਹੀਂ ਹਟਣਾ। ਤੋ ਇਹ ਗੱਲ ਦੋਸਤੋ ਇਹੋ ਹੈ ਕਿ ਇਹ ਗੱਲ ਤਾਂ ਹੀ ਬਣਨੀ ਆ ਕਿ ਜੇ ਤੁਹਾਡਾ ਸੰਯੋਗ ਜਿਵੇਂ ਅੱਗੇ ਚੱਲ ਰਿਹਾ ਹੈ ਉਵੇਂ ਮਿਲੇ, ਅਤੇ ਨਾਲ ਪ੍ਰੈਸ਼ਰ ਜਿਹੜਾ ਏਕਤਾ ਵਾਲਾ, ਕਿਉਂਕਿ ਸਰਕਾਰ ਇਸ ਵਕਤ ਪੂਰਾ ਹੱਥ ਕੰਡੇ ਅਪਣਾ ਰਹੀ ਹੈ। ਕਿਵੇਂ ਨਾ ਕਿਵੇਂ ਮੈਂ ਵਾਰ ਵਾਰ ਇਹੀ ਗੱਲ 'ਤੇ ਆ ਰਿਹਾ ਕਿ ਇਸ ਅੰਦੋਲਨ ਵਿੱਚ ਫੁੱਟ ਕਿਵੇਂ ਪਾਈ ਜਾਵੇ। ਸੋ ਮੇਰੀ ਆਪ ਅੱਗੇ ਇਹੀ ਅਪੀਲ ਆ ਸਾਰੇ ਮੇਰੇ ਜਿੰਨੇ ਵੀ ਪੰਜਾਬ ਤੋਂ ਆ ਰਹੇ ਨੇ, ਚਾਹੇ ਉਹ ਖੇਤੀ ਨਾਲ ਸੰਬੰਧਿਤ ਹੈ ਚਾਹੇ ਕੋਈ ਮੁਲਾਜ਼ਮ ਜਥੇਬੰਦੀਆਂ ਨੇ, ਸਭ ਦਾ ਬਹੁਤ ਬਹੁਤ ਧੰਨਵਾਦ। ਏਕਤਾ ਬਣਾਈ ਰੱਖੋ, ਡਿਸਿਪਲਨ ਬਣਾਈ ਰੱਖੋ, ਔਰ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ ਲੰਗਰ ਲਾਏ ਨੇ ਉਹਨਾਂ ਦੇ ਬਹੁਤ ਬਹੁਤ ਧੰਨਵਾਦ। ਜਿੰਨੀਆਂ ਵੀ ਹੋਰ ਵੀ ਜਥੇਬੰਦੀਆਂ ਨੇ ਚਾਹੇ ਉਹ ਮੁਲਾਜ਼ਮ ਰਿਟਾਇਰ ਮੁਲਾਜ਼ਮ ਨੇ ਉਹ ਸਭ ਦਾ ਧੰਨਵਾਦ। ਸੋ ਬੇਨਤੀ ਇਹੀ ਹੈ ਕਿ ਜਿਹੜਾ ਅੰਦੋਲਨ ਨੂੰ ਸ਼ਾਂਤੀਪੂਰਕ ਰੱਖਣ ਲਈ ਔਰ ਇਹ ਜਿਹੜੇ ਅਫਵਾਹ ਫੈਲਾ ਰਹੇ ਨੇ ਲੋਕ ਇਹਨਾਂ ਤੋਂ ਬਚਿਆ ਜਾਵੇ, ਕਿਉਂਕਿ ਉਹ ਸਰਕਾਰ ਦੇ ਬੰਦੇ ਨੇ ਵਾਰ ਵਾਰ ਆ ਕੇ ਕਿਸਾਨੀ ਰੂਪ ਧਾਰ ਕੇ ਐਡੇ ਵੱਡੇ ਅੰਦੋਲਨ ਦੇ ਵਿੱਚ ਅਤੇ ਨਿੱਕੀਆਂ ਨਿੱਕੀਆਂ ਮੀਟਿੰਗਾਂ ਕਰਕੇ ਨੌਜਵਾਨਾਂ ਨੂੰ ਇਕੱਠਿਆਂ ਕਰਕੇ ਵਾਰ ਵਾਰ ਅੱਗੇ ਵਧਣ ਦੀਆਂ ਗੱਲਾਂ ਕਰ ਰਹੇ ਨੇ। ਸੋ ਇਹਨਾਂ ਤੋਂ ਬਚਿਆ ਜਾਵੇ, ਇਹਨਾਂ ਦੀ ਆਈਡੈਂਟੀ ਸਾਨੂੰ ਦੱਸੀ ਜਾਵੇ, ਇਹਨਾਂ ਦੀਆਂ ਵੀਡੀਓ ਬਣਾਈਆਂ ਜਾਣ। ਅਸੀਂ ਵਾਰ ਵਾਰ ਪਿੱਛੇ ਟਰਾਲੀਆਂ 'ਤੇ ਵੀ ਰਾਉਂਡ ਕਰ ਰਹੇ ਹਾਂ, ਸੋ ਸਾਡੇ ਨਾਲ ਸੰਪਰਕ ਰੱਖਿਆ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।